हाय पापा ओ सच्ची माफ करी छोड़ असा नहीं आ सके मजबूरी सी असा नहीं आने नहीं इस असे ना रो ना रो हाय पापा कोनी पे बहु तो का हो ही गया क्या तो खाया हाय बला पट्टी के के हो ही गया पहना ओहो तू के करनी अल्लाह नी बंदी तू सालिया ये पैन दी किस्मत फूट गई हाय पापा ओहो पहना के हो ही गया मिकी समझ नहीं आती पापा मारे नाल बहु बड़ा तो खाया के हो गया तो खाया दसो ना मजबूर फसे नौकरी ना मसला जी सस्ते नहीं है तू रोनी पई है इतनी नहीं पापा ओ गल नहीं फिर के हो गया बहु बड़ा धोखा हो रहा थोड़ी भैन नाल के धोखा हो गया कोई गल बात दस तो सही ना क्या होया गया पापा ओ जड़े सके अब्बा की दसिया सा ना मारे करे वाला जड़ा फौज अफसर त्रिटा जा कौन है कारा क्या करना तू तो बड़ी कशा कारा वे ओए कौन है पराए कारी बड़ी अच्छा कौन है तू ओ पहना है कौन है बच्चा जा पापा है बच्चा नहीं कौन है फिर ए तू साना बनवैया ओ तू चुप तू चुप तू चुप ओ गल सुन ओए ओ तेरा अब्बा ते आना सी के ओए बड़ा पुत्र फौज बड़ा अफसर है ओ बड़ा अफसर ते के तू ते बंदा ही बड़ा नहीं है ओए ते मैं उठे ही आना कुठे आओ जी जी आना ते इथे क्या करना है मैं उठा तनूरे विच बड़ना वा थल्ला के ठीक है रोटी लाई के ते फिर मुड़ी के बाहर आ गसना वा बस बड़ा इतना ही काम है ओए केड़ा काम होया फौजी चो ए ना काम मैं रोटियां पकाना फौजी जवान खाने रोटियां तू चुप पहना तू चुप तक मैं तेरे नाल करना के चुप हो इस नाल मैं करना कहता किसे सारी उम्र मैं इत्थे तू की मैं दसा हूं दसना तुकी तू जा ना हुन जरा ए तुसा माड़े मेहमान ना हो ना ते मैं हां बस ठीक है मैं ऐसा भी लिहाज करने पे आ पहनू नहीं वजह नाल मैं भी तुसा नहीं पहनू नहीं वजह नाल तुसा लिहाज पे करना ते जुड़े हमने बाजार चीजों के नेस्ट नहीं ते मेरा जुल कुकर की नहीं ते आई तू फिक्र ना कर ए हुन सारी उम्र तेरी खिदमत करसी थे सारी उम्र तेरे बर्तन धोसी थे समझे ना तू फिक्र ना कर ना रो मेरी कहना ना रो ना ना के धोखा करना असा नाल झूठ मार रहे समझे ना झूठ मार रहे सारे तू फिक्र ना कर भैन मेरी अज तू बाद बंदे ने पुत्र बनी गया सी अज तू बाद करे ना कोई काम नहीं करना बर्तन भी धोसी झाड़ू भी मारती खाना भी तुकी पका के देसी तू फिक्र ना कर हुण तेरी कोई गल है जो भी तू कैसे नहीं मनसी समझे ना हाँ तू फिक्र ना करो परेशान होने नहीं बिल्कुल जरूरत नहीं हो जिस तरह सांसा इस तरह कृषि है ठीक है पापा ला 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 ओ गल भी ना ओ तेरे ने पुत्रा गल भी ना कटे ना गोश्त पता नहीं क्या कि नहीं आए ने साले माड़े हाँ हाय हाय मैं समझा सी जनानी बनना बहु शान है बहु वेलियां फिरने रहनी पर जनानियां बनना तो बहु मुश्किल काम है तोबा तोबा तोबा
ਤੁਹਾਡੇ ਧੋਵੋ ਤੇ ਅੱਗੇ ਹਾਂਡੀ ਪਕਾਓ, ਹਾਂਡੀ ਪਕਾਈ ਰਹੋ ਤੇ ਕੱਪੜੇ ਧੋਵੋ, ਕੱਪੜੇ ਧੋਈ ਰਹੋ ਤੇ ਬਾਰੀ ਫੇਰੋ, ਬਾਰੀ ਫੇਰੋ ਤੇ ਬੱਕਰੀਆਂ ਕੀ ਤੱਕੋ, ਬੱਕਰੀਆਂ ਕੀ ਤੱਕੇ ਤੋਂ ਫਿਰ ਜਣੇ ਕੀ ਤੱਕੋ। ਓ ਤੋਬਾ ਤੋਬਾ, ਜਨਾਨੀਆਂ ਨੀ ਹਿੰਮਤ ਹੈ ਤੋਬਾ। ਆਇਓ ਮੇਰਾ ਅੱਲਾ, ਕਿਹੜੀ ਗੱਲ ਨਹੀਂ ਅੱਬਾ, ਅੱਬਾ ਮੇਰੀ ਨੀ ਕਿਸ ਸਾਹ ਦਿੱਤੀ ਹੈ ਅੱਬਾ, ਮਾੜਾ ਵਿਆਹ ਕਿਸੇ ਕੁੜੀ ਨੀ ਬਜਾਏ ਕਿਸੇ ਜੋ ਬਲ ਕਰੀ ਛੋੜਿਆ ਤੇ ਠੀਕ ਸੀ ਆ, ਨਿੱਕੀ ਰੰਨੀ ਤੇ ਪਕਾਈ ਕੇ ਤੇ ਖਿਲਾਇਆ ਯਾਰ ਨਾ। ਓਏ ਹਾਏ ਹਾਏ ਹਾਏ, ਓਏ ਮਾੜਿਓ ਸਾਲਿਓ, ਅੱਲਾ ਤੁਸਾਂ ਕੀ ਚੁੱਕਿਆ ਓਏ, ਅੱਲਾ ਤੁਸੀਂ ਇਹ ਜਾ ਚੁੱਕਿਆ ਕਿ ਬਸ ਸੱਟਿਆ ਸੀ ਜਗ੍ਹਾ ਪਰ ਜਿੱਦਾਂ ਤੁਸਾਂ ਕੀ ਜੱਡੂ ਤੇ ਮੱਛੀਆਂ ਤੇ ਕੀੜੇ ਖਾਣ। ਦਿਲੀਆਂ ਗੱਲਾਂ ਦਿਲ ਵਿੱਚ ਰਹੀਆਂ, ਗਮੀਆਂ ਖੁਸ਼ੀਆਂ ਗਈਆਂ। ਓਏ ਮਾੜਿਆ ਅੱਬਾ, ਤੂੰ ਕੀ ਕਿਸ ਆਖਿਆ ਸੀ ਉਹ ਝੂਠ ਬੋਲੋ ਅੱਬਾ, ਜੇ ਕਿ ਮੈਂ ਥਿਆ ਉਹ ਕਿ ਦੱਸਿਆ ਤਾਂ ਮਿਕੀ ਇਹ ਦਿਹਾੜਾ ਨਾ ਤੱਕਣਾ ਪਵੇ ਯਾਰ, ਮਿਕੀ ਲੱਗਣਾ ਮੈਂ ਨਿੱਕੀ ਜਿਹੀ ਜਨਾਨੀ ਆ, ਮਿੰਨੀ ਪੈਕ ਅਤੇ ਉਹ ਚਾਹੂ ਦੇ ਸਿਰੇ ਲੱਗਣਾ ਬੜਾ ਜਣਾ ਆ। ਕੋਈ ਐਸੀ ਗੱਲ ਨਹੀਂ, ਸਹੀ ਤਾਂ ਬਹੁਤ ਸੋਹਣੀ ਹੈ, ਤੁਹਾਡੇ ਵੀ ਧੋਣੇ ਪੈਣੇ, ਕੱਪੜੇ ਵੀ ਧੋਣੇ ਪੈਣੇ, ਬਾਰੀ ਵੀ ਫੇਰਨੀ ਪੈਣੀ, ਕੋਈ ਐਸੀ ਗੱਲ ਨਹੀਂ। ਖੈਰ ਇਹ ਵੀ ਇਮਤਿਹਾਨ ਹੀ ਹੈ ਬਾ, ਆਪੂ ਮਾੜੀ ਬੇਲ ਫੁੱਲ ਫਿਰਨਾ ਆ, ਕਦੇ ਸ਼ਕਰਪੁੜੀਆ ਦੱਸਣਾ, ਕਦੇ ਰਾਵਲ ਡੈਮ ਦੱਸਣਾ ਆ। ਆਖਦੇ ਵੋ ਦੇਖੋ ਵੋ ਦੇਖੋ, ਕਿਸ਼ਤੀ ਜਾ ਰਹੀ ਹੈ ਵੋ ਦੇਖੋ, ਵਿੱਕੀ ਕਿਹੜੇ ਪਾਸੇ ਡਿਬੋਇਆ ਹੀ ਉਹ ਮਾੜਿਆ ਅੱਬਾ, ਮੈਂ ਨਾ ਬੜਾ ਵਾਂ ਤੇ ਨਾ ਮਾੜੀ ਜਾਨ ਛੁੱਟਾ, ਇਹ ਤਾਂ ਕਿਸ ਤਰ੍ਹਾਂ ਸੁਰਕੀ ਵੀ ਥੱਪਣੀ ਉਠਾ ਪਰਾ ਤੋਬਾ, ਇਸ ਤਰ੍ਹਾਂ ਸੁਰਕੀ ਲਾਉਣੀ ਜਾਂ ਵੈਪਰ ਵੀ ਮਾਰਨੀ ਉਠਾ ਪਰਾ ਆਇਆ ਕੋਈ ਗੱਲ ਨਹੀਂ, ਬੱਚੀ ਬਣੀ ਹੈ ਨਹੀਂ ਹੈ, ਕਦੇ ਤਾਂ ਤੂੰ ਬੁੱਢੀ ਹੋਸੇ ਨਾ। ਮਾੜਾ ਮੂੰਹ ਕੀ ਹੈ ਤੱਕ ਨੇ, ਜੁਲ ਗੱਛੀ ਤੇ ਆਪਣਾ ਕੰਮ ਕਰ। ਦੋ ਮਿੰਟ ਇਸ ਕਰਨੇ ਸਾਮਣ ਬਣੀ ਗੱਛਾ, ਚੱਲ ਗੱਛ ਰੋ ਇੱਥੋਂ। ਖਬਰਦਾਰ ਮਿਕੀ ਹੱਥ ਲਾਇਆ ਮਾੜੇ ਹੱਥੇ, ਜੁਲ ਆਪਣਾ ਕੰਮ ਕਰ। ਪਲੀਤ ਕਰੀ ਛੋੜੀ, ਪਲੀਤ ਕਰੀ ਛੋੜੀ ਮਾਰੇ ਬਰਤਨ, ਮੇਰੀ ਜੋ ਕੁਛ ਹੋ ਗਿਆ ਉਹ ਪੂਰੀ ਗੱਚ ਅਤੇ ਖੁਸ਼ੀ ਨਾਲ ਆਪਣੀ ਜ਼ਿੰਦਗੀ ਗੁਜ਼ਾਰੋ, ਮੈਂ ਉਸਕੀ ਵੀ ਸਮਝਾਉਣਾ ਅਤੇ ਤੁਕੀ ਵੀ ਸਮਝਾਉਣਾ, ਠੀਕ ਹੈ। ਉਸਨੇ ਵੀ ਉਸਨੇ ਗਲਤੀਆਂ ਕੀ ਅਹਿਸਾਸ ਉਸਕੀ ਦਿਲਾਉਣਾ ਕਿ ਆਪਣਾ ਗਲਤੀਆਂ ਦਾ ਅਹਿਸਾਸ ਕਰੀ ਕਿ ਨੇ, ਅਤੇ ਆਇੰਦਾ ਇਹ ਲੜਾਈਆਂ ਰੋਣਾ ਧੋਣਾ ਹੁਣ ਜੋ ਹੋਈ ਗਿਆ ਉਹ ਹੋਈ ਗਿਆ, ਠੀਕ ਹੈ ਨਾ, ਅਤੇ ਮੈਂ ਉਸਨੂੰ ਬੁਲਾਉਣਾ। ਉਹ ਗਫਾਰ, ਉਹ ਭਾਈ ਗਫਾਰ ਜੀ, ਅੱਬਾ ਜੀ, ਓ ਜੀ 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 ਸਾਲਾ ਜੀ, ਮਾੜੀ ਗੱਲ ਸੁਣਨਾ ਯਾਰ, ਓ ਮਾੜੇ ਕੋਲ ਨਹੀਂ ਉੱਥੇ ਅੱਛਾ ਲਾਣਾ ਜੀ, ਯਾਰ ਸੁਣਨਾ ਇੱਧਰ, ਤੇਰੇ ਮਤਲਬ ਨਹੀਂ ਗੱਲ ਕਰਨਾ ਯਾਰ, ਕੇ ਜੀ ਓ ਇੱਧਰ ਆਏ ਨਾ ਯਾਰ, ਇਹ ਨਾਰਾਜ਼ਗੀਆਂ ਖਤਮ ਕਰੋ। ਹਾਂ ਜੀ ਹਾਂ ਜੀ, ਜਨਾਨੀ ਨਾਲ? ਹਾਂ ਜੀ। ਅੱਛਾ ਜੀ, ਜਨਾਨੀ ਨਾਲ ਗੱਲ ਕੀਤੀ ਨੇ? ਹਾਂ ਹਾਂ ਕੀਤੀ ਨੇ, ਤਾਂ ਹੀ ਤੇ ਆਖਣਾ ਨਾ, ਉਹਨਾਂ ਦੀ ਮਾਰਨ ਤੇ ਨਹੀਂ ਲੱਗੀ ਜੀ? ਨਾ ਨਾ, ਓ ਅੱਲਾ ਭਲਾ ਕਰੇ ਜੀ, ਤੁਸੀਂ ਕੀ ਅੱਲਾ ਤਾਲਾ ਇੱਕ ਹੋਰ ਭੈਣ ਦਿਆ ਜੀ, ਮੈਂ ਆਇਆ ਜੀ ਹਾਂ।
ਉਹ ਭਾਈ ਬਹਿ ਯਾਰ ਇੱਥੇ ਮਾੜੀ ਗੱਲ ਸੁਣ ਯਾਰ ਦੇਖ ਤੂੰ ਮੇਰਾ ਹੁਣ ਭਨੋਈ ਹੈ ਤੁਸੀਂ ਪਤਾ ਹੈ ਨਾ ਕਿ ਸਾਲੇ ਭਨੋਈ ਨੇ ਕਿਹੜਾ ਰਿਸ਼ਤਾ ਹੋਣਾ ਤੂੰ ਅਸਲੀ ਭੈਣ ਨਾਲ ਹੁਣ ਇੱਜ਼ਤ ਦੇ ਸਮਝਣ ਅਤੇ ਤੁਸੀਂ ਗੱਲ ਦੱਸਣੀ ਹੈ ਜੀ ਦੱਸੋ ਜੀ ਦੇਖ ਇਹ ਜੋ ਕੁਛ ਤੇਰੇ ਨਾਲ ਅਸੀਂ ਕੀਤਾ ਨਾ ਇਹ ਕੋਈ ਸਾਨੂੰ ਸ਼ੌਕ ਨਹੀਂ ਸੀ ਮਿੱਟੀ ਵੀ ਸ਼ੌਕ ਨਹੀਂ ਸੀ ਤੂੰ ਕਿ ਸਬਕ ਸਿਖਾਉਣ ਵਾਸਤੇ ਕਿ ਝੂਠ ਬੋਲ ਕੇ ਬੰਦਾ ਇਸ ਕਿਸਮ ਦੇ ਰਿਸ਼ਤੇ ਨਾ ਨਿਭਾਏ ਝੂਠ ਬੋਲ ਕੇ ਇਨਸਾਨ ਨੁਕਸਾਨ ਤਾਂ ਚੁੱਕਣਾ ਹੈ ਫਾਇਦਾ ਕੋਈ ਨਹੀਂ ਹੋਣਾ ਅਤੇ ਬਸ ਆਇੰਦਾ ਤੁਸੀਂ ਖੁਸ਼ੀ ਨਾਲ ਰਹੋ ਅਤੇ ਆਇੰਦਾ ਲੋਕਾਂ ਕੀ ਵੀ ਦੱਸੋ ਕਿ ਬਈ ਇਸ ਕਿਸਮ ਦੇ ਖਾਸ ਕਰ ਇਹ ਜਿਹੜੇ ਰਿਸ਼ਤੇ ਹੋਣੇ ਜ਼ਿੰਦਗੀ ਦੇ ਰਿਸ਼ਤੇ ਹੋਣੇ ਇਹ ਮੀਆਂ ਬੀਵੀ ਨਾਲ ਰਿਸ਼ਤਾ ਇੱਕ ਦਿਨ ਦਾ ਰਿਸ਼ਤਾ ਨਹੀਂ ਹੋਣਾ ਚਾਚੇ ਮਵੇਂ ਨਹੀਂ ਗੱਲ ਨਹੀਂ ਇਹ ਮੈਂ ਮੀਆਂ ਬੀਵੀ ਨੇ ਰਿਸ਼ਤੇ ਦੀ ਗੱਲ ਕਰਨਾ ਮਾੜਾ ਤੇ ਸੀ ਨਾ ਹਾਂ ਬਿਲਕੁਲ ਅੱਛਾ ਜੀ ਦੇਖੋ ਨਾ ਤੂੰ ਇਸ ਨਾਲ ਸਰਤਾਜ ਹੈ ਜੀ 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 ਸਮਝੇ ਨਾ ਪਰ ਤੁਸੀਂ ਚੰਗਾ ਮਿੱਟੀ ਸਰਤਾਜ ਬਣਾਇਆ ਬੜੀ ਉਹ ਧੁੰਮ ਕੱਢੀ ਨੇ ਤੁਸੀਂ ਮਾੜੀ ਆ ਦੇਖ ਭਾਈ ਉਹ ਤੇ ਤੂੰ ਕੀ ਸਿਰਫ ਇਸ ਵਾਸਤੇ ਕੀਤਾ ਨਾ ਕਿ ਤਾਂ ਕਿ ਆਇੰਦਾ ਕੋਈ ਦੂਸਰੇ ਨਾਲ ਝੂਠ ਨਾ ਬੋਲੇ ਤੂੰ ਵੀ ਆਇੰਦਾ ਜਨਾਬ ਲੋਕਾਂ ਦੀ ਨਸੀਹਤ ਲਾਵੇ ਕਿ ਯਾਰ ਇਹ ਜਿਹੜੇ ਰਿਸ਼ਤੇ ਹੋਣੇ ਇਤਮਾਦ ਪਿਆਰ ਮੁਹੱਬਤ ਦੇ ਰਿਸ਼ਤੇ ਹੋਣੇ ਸਮਝੋ ਨਾ ਅਤੇ ਕੁਛ ਸ਼ਰਮ ਕਰੋ ਯਾਰ ਭਾਈ ਬੈਠਾ ਨਾ ਕੁਛ ਠੀਕ ਹੈ ਪਾਪਾ ਜੀ ਯਾਰ ਸਮਝੋ ਨਹੀਂ ਅਤੇ ਇਸ ਵਾਸਤੇ ਮਾੜੀ ਨਸੀਹਤ ਹੈ ਤੁਸਾਂ ਕੀ ਕਿ ਆਇੰਦਾ ਕੋਈ ਗਲਤੀ ਨਾ ਕਰਿਓ ਇੱਕ ਦੂਸਰੇ ਨਾਲ ਪਿਆਰ ਕਰੋ ਅਤੇ ਭੈਣ ਮੇਰੀ ਹੈ ਇਹ ਤੇਰਾ ਸਰਤਾਜ ਹੈ ਠੀਕ ਹੈ ਨਾ ਪਾਪਾ ਜਿਸ ਤਰ੍ਹਾਂ ਤੁਸੀਂ ਆਖਸੋ ਮੈਂ ਉਸਰੇ ਕਰਸਾਂ ਬਸ ਤੂੰ ਕਰੇ ਨਾ ਕੰਮ ਕਰਸੇ ਇਹ ਜਾ ਕੇ ਮਜ਼ਦੂਰੀ ਕਰਸੀ ਬਸ ਝੂਠ ਨਾ ਬੋਲੇ ਉਸ ਜ਼ਿੰਦਗੀ ਜਿਸ ਤਰ੍ਹਾਂ ਆਖਸੀ ਜਾਂ ਮੈਂ ਜਿਸ ਤਰ੍ਹਾਂ ਆਖਸਾਂ ਉਸ ਤਰ੍ਹਾਂ ਕਰਸੀ ਨਹੀਂ ਜਿਸ ਤਰ੍ਹਾਂ ਤੁਸੀਂ ਆਖਸੋ ਮੈਂ ਤੁਹਾਡੇ ਪਾਉ ਵੀ ਦਬਾਸਾਂ ਤੁਸਾਂ ਕੀ ਨਾਸ਼ਤਾ ਵੀ ਬਣਾਈ ਕੇ ਦੇਸਾਂ ਅੱਛਾ ਜੀ ਠੀਕ ਹੈ ਤੁਹਾਡੇ ਚੀੜੇ ਵੀ ਤੋਸਾਂ ਅੱਛਾ ਜੀ ਬੜੀ ਮਿਹਰਬਾਨੀ ਠੀਕ ਹੈ ਬਾਬਾ ਜੀ ਤੁਹਾਨੂੰ ਬੜੀ ਮਿਹਰਬਾਨੀ ਇਹ ਹੁਣ ਕਮਾਈ ਕੇ ਆਣ ਸੀ ਤੇ ਤੂੰ ਇਸ ਦੀ ਖਿਦਮਤ ਕਰਸੇ ਸਮਝੇ ਨਾ ਤੇ ਜ਼ਿੰਦਗੀ ਝੂਠ ਨਾ ਬੋਲਿਓ ਇਹ ਜਿਹੜੇ ਰਿਸ਼ਤੇ ਨੇ ਇਹ ਪਿਆਰ ਨਾਲ ਚੱਲਣੇ ਇਤਮਾਦ ਨਾਲ ਚੱਲੇ ਮੁਹੱਬਤ ਨਾਲ ਚੱਲਣੇ ਸਮਝੇ ਨਾ ਅਤੇ ਮਾੜੀ ਨਸੀਹਤ ਹੈ ਤੁਸਾਂ ਕੀ ਸਮਝੇ ਨਾ ਅਸੀਂ ਗਛਨੇ ਹਾਂ ਕਿ ਤੁਸਾਂ ਆਪਣੀ ਮੁਹੱਬਤ ਜਾਰੀ ਰੱਖੋ ਅਤੇ ਇਨਸ਼ਾਅੱਲਾ ਅਸਾਂ ਵੀ ਦੁਆਵਾਂ ਤੁਸਾਂ ਨਾਲ ਹੈ ਅਤੇ ਅੱਲਾ ਤੁਸਾਂ ਕੀ ਖੁਸ਼ੀਆਂ ਦੇ ਕਾਮਯਾਬੀਆਂ ਦੇ ਠੀਕ ਹੈ ਪਾਪਾ ਠੀਕ ਹੈ ਮਾੜੀ ਇਹੀ ਕਿਸਮਤ ਸੀ ਅੱਲਾ ਨੇ ਵਾਲਾ ਜੀ ਠੀਕ ਹੈ ਇਹ ਪਾਪਾ ਅਸਲ ਜੋ ਇਸ ਦਾ ਮਕਸਦ ਤਾਂ ਉਹ ਇਹ ਥਾ ਕਿ ਆਪ ਜਹਾਂ ਵੀ ਜਾਏ ਰਿਸ਼ਤਾ ਕਰਨੇ ਕੇ ਲੀਏ ਜੋ ਆਪ ਹੈ ਵਹੀ ਬਤਾਨਾ ਚਾਹੀਏ ਬਿਲਕੁਲ ਜਿਤਨੀ ਇਨਕਮ ਹੈ ਕਿਆ ਕਾਮ ਕਰਤਾ ਹੈ ਕਿਆ ਨਹੀਂ ਕਰਤਾ ਕੈਸਾ ਹੈ ਬੁਰਾ ਹੈ ਅੱਛਾ ਹੈ ਬੁਰਾ ਹੈ ਤੋ ਬੁਰਾ ਬਤਾਏ ਅੱਛਾ ਹੈ ਤੋ ਅੱਛਾ ਬਤਾਏ ਝੂਠ ਕਾ ਸਹਾਰਾ ਲੈ ਕੇ ਰਿਸ਼ਤਾ ਮਤ ਕਰਵਾਏ ਉਹ ਸਾਰੀ ਜ਼ਿੰਦਗੀ ਕਾ ਰੋਗ ਬਣ ਜਾਤਾ ਹੈ ਔਰ ਘਰੋਂ ਕੀ ਤਬਾਹੀ ਹੋਤੀ ਹੈ ਦੋ ਖਾਨਦਾਨ ਬਰਬਾਦ ਹੋ ਜਾਤੇ ਹੈ ਦੋ ਜ਼ਿੰਦਗੀਆਂ ਤੋਂ ਬਰਬਾਦ ਹੋਤੀ ਹੋਤੀ ਹੈ ਲੇਕਿਨ ਦੋ ਖਾਨਦਾਨ ਬਰਬਾਦ ਹੋ ਜਾਤੇ ਹੈ ਸੱਚ ਬੋਲਣਾ ਚਾਹੀਏ ਸੱਚ ਮੇਂ ਬੜੀ ਤਾਕਤ ਹੈ ਸੱਚ ਮੇਂ ਬੜੀ ਬਕਾ ਹੈ ਸੱਚ ਹੀ ਕੀ ਜੀਤ ਹੋਤੀ ਹੈ ਤੋ ਇਨਸ਼ਾਅੱਲਾ ਹਮਾਰਾ ਜੋ ਛੋਟਾ ਸਾ ਮੈਸੇਜ ਥਾ ਆਪ ਤੱਕ ਪਹੁੰਚ ਗਿਆ ਹੈ ਆਪ ਹਮੇਂ ਕਮੈਂਟਸ ਕੇ ਲੀਏ ਇਸਕੋ ਰਿਵਾਇੰਡ ਕਰੇਂਗੇ ਹਮਾਰੀ ਤਰਫ ਤਾਂ ਕਿ ਹਮ ਇਸ ਕਿਸਮ ਕੇ ਔਰ ਮੈਸੇਜ ਆਪਕੋ ਦੇ ਸਕੇਂ ਔਰ ਇਸ ਕਿਸਮ ਕੇ ਸਕਿੱਟ ਹਮ ਬਣਾ ਸਕੇਂ ਆਪਕੇ ਕਮੈਂਟਸ ਕਾ ਇੰਤਜ਼ਾਰ ਰਹੇਗਾ ਕਮੈਂਟਸ ਸਬਸਕ੍ਰਾਈਬ ਔਰ ਸ਼ੇਅਰ ਥੈਂਕ ਯੂ ਵੈਰੀ ਮਚ ਪਾਕਿਸਤਾਨ ਜ਼ਿੰਦਾਬਾਦ